ਅੱਲਾ ਕਿਆਮਤ ਨੂੰ ਪੁੱਛ ਲੈਗਾ ਸ਼ਾਹ ਇਸਮਾਇਲ ਮਿੰਬਰਾਂ ਤੇ ਤਾਂ ਬੜੀਆਂ ਬੜਕਾਂ ਮਾਰਦਾ ਰਹੇ ਇਸਮਾਇਲ ਜਲਸਿਆਂ ਤੇ ਤਾਂ ਬੜੀਆਂ ਬੜਕਾਂ ਮਾਰਦਾ ਰਹੇ ਲੇਕਿਨ ਇਹਨਾਂ ਕੰਜਰੀਆਂ ਨੂੰ ਬਾਤ ਕਿਉਂ ਨਹੀਂ ਕੀਤੀ ਰੱਬ ਨੂੰ ਜਵਾਬ ਕੀ ਦਿਆਂਗਾ ਸ਼ਾਹ ਇਸਮਾਇਲ ਨੇ ਜਾ ਕੁੰਡੀ ਖੜਕਾਈ ਨਾ ਹੁਸਨ ਬਾਜ਼ਾਰ ਦੇ ਇਸ ਦਰਵਾਜ਼ੇ ਦੀ ਇਹਨਾਂ ਵੇਖਿਆ ਨੌਜਵਾਨ ਲੜਕੀਆਂ ਸ਼ਰਮ ਹਯਾ ਉਤਾਰ ਕੇ ਨੱਚ ਰਹੀਆਂ ਸਨ ਉਹਨਾਂ ਵੇਖਿਆ ਮੌਲਵੀ ਕਿੱਥੇ ਆ ਗਏ ਇੱਥੇ ਮੌਲਵੀ ਦਾ ਕੰਮ ਕੀ ਇਹਨਾਂ ਅੱਗੋਂ ਮਜ਼ਾਕ ਉਡਾਇਆ ਸ਼ਾਹ ਇਸਮਾਇਲ ਕਹਿਣ ਲੱਗੇ ਜਿਹੜੀ ਗਿੜ ਤੇ ਮਾਈ ਬਿਠਾਈ ਸਨ ਇਹ ਕੰਜਰ ਖਾਨੇ ਤੇ ਮਾਈ ਬਿਠਾਈ ਸੀ ਸਾਹਮਣੇ ਇਹਨਾਂ ਕੰਜਰ ਖਾਨਿਆਂ ਤੇ ਜਿਹੜੀਆਂ ਮਾਈਆਂ ਬੈਠੀਆਂ ਉਹਨਾਂ ਨੂੰ ਵੀ ਅੱਲਾ ਕੋਲੋਂ ਡਰਨਾ ਚਾਹੀਦਾ ਜਿੰਨਾ ਗੁਨਾਹ ਸਾਰੀਆਂ ਲੈਣ ਗਈਆਂ ਇਹਨਾਂ ਗੁਨਾਹ ਕੱਲੀਏ ਦਰਵਾਜ਼ੇ ਤੇ ਪੈਣ ਵਾਲੀਆਂ ਇਹ ਖਿੜਕੀ ਪਰਾਂ ਲੈਣ ਗਈਆਂ ਇਹ ਆਂਦੀ ਮੌਲਵੀ ਤੂੰ ਕਿਵੇਂ ਆਇਆ ਸ਼ਾਹ ਜੀ ਫਰਮਾਨ ਲੱਗੇ ਕਹਿਣ ਲੱਗੇ ਕਿੰਨੇ ਪੈਸੇ ਲੈ ਕੇ ਇਹ ਨੱਚਦੀਆਂ ਪਈਆਂ ਜੇ ਕਿੰਨੇ ਪੈਸੇ ਲੈ ਕੇ ਇੱਥੇ ਤੁਸੀਂ ਆਪਦਾ ਇਮਾਨ ਵੇਚਦੀਆਂ ਪਈਆਂ ਜੇ ਇਹਨਾਂ ਆਖਿਆ ਇੰਨੇ ਪੈਸੇ ਸ਼ਾਹ ਜੀ ਨੇ ਜੇਬ 'ਚ ਹੱਥ ਮਾਰਿਆ ਜਿਹਨੇ ਉਹਨਾਂ ਪੈਸੇ ਆਖੇ ਨਾ ਉਸ ਤੋਂ ਜ਼ਿਆਦਾ ਪੈਸੇ ਕੱਢੇ ਆ ਲੈ ਲਓ ਬਿਆਨਾ ਲੈ ਲਓ ਹੋਰ ਵੀ ਦੇ ਦਿਆਂਗਾ ਜ਼ਰਾ ਦੋ ਚਾਰ ਮਿੰਟ ਮੇਰੀ ਗੱਲ ਸੁਣ ਲਓ ਮੈਂ ਗੱਲ ਕਰਨੀ ਚਾਹੁੰਦਾ ਢੋਲਕੀ ਬੰਦ ਕਰ ਦਿਓ ਮੂੰਹ ਲੁਕਾ ਕੇ ਇੱਕ ਵਾਰੀ ਮੇਰੀ ਗੱਲ ਸੁਣ ਲਓ ਤੁਹਾਡਾ ਤੇ ਮਕਸਦ ਪੈਸਾ ਹੀ ਪੈਸਾ ਮੈਂ ਦੇ ਦੇਣਾ ਗੱਲ ਮੇਰੀ ਸੁਣ ਲਓ ਇਹ ਸਾਹਮਣੇ ਬਹਿ ਗਈਆਂ ਸ਼ਾਹ ਜੀ ਨੇ ਇਹਨਾਂ ਨੂੰ ਸੂਰਹ ਨੂਰ ਦੀਆਂ ਆਇਤਾਂ ਪੜ ਪੜ ਕੇ ਸੁਣਾਈਆਂ ਸ਼ਾਹ ਸਾਹਿਬ ਨੇ ਸੂਰਹ ਨੂਰ ਪੜ੍ਹੀ ਇਹਨਾਂ ਲੜਕੀਆਂ ਦੀਆਂ ਅੱਖਾਂ 'ਚ ਪਾਣੀ ਆਉਣ ਲੱਗ ਪੈਣਾ ਰੋ ਪਈਆਂ ਕਹਿਣ ਲੱਗੀਆਂ ਸ਼ਾਹ ਸਾਹਿਬ ਤੁਸਾਂ ਤੇ ਸਾਡੇ ਕਲੇਜੇ ਹਲਾ ਦਿੱਤੇ ਨੇ ਸ਼ਾਹ ਜੀ ਹੁਣ ਸਾਡੇ ਵਾਸਤੇ ਕੀ ਹੁਕਮ ਹੈ ਸ਼ਾਹ ਸਾਹਿਬ ਆਖਿਆ ਪਾਣੀ ਲਿਆਓ ਇਹਨਾਂ ਪਾਣੀ ਲਿਆਂਦਾ ਸ਼ਾਹ ਇਸਮਾਇਲ ਨੇ ਵਜ਼ੂ ਦਾ ਤਰੀਕਾ ਸਿਖਾ ਦਿੱਤਾ ਇਹਨਾਂ ਨੂੰ ਵਜ਼ੂ ਕਰਾਇਆ ਸਾਹਮਣੇ ਮੁਸੱਲਿਆਂ ਤੇ ਬਿਠਾ ਦਿੱਤਾ ਤੇ ਸ਼ਾਹ ਸਾਹਿਬ ਨੇ ਅਸਮਾਨ ਵੱਲੇ ਵੇਖ ਕੇ ਠੰਡਾ ਸਾਹ ਖਿੱਚਿਆ ਆਖਿਆ ਮੌਲਾ ਮੈਂ ਪੈਸੇ ਲਾ ਕੇ ਮੈਂ ਵਾਦ ਕਰਕੇ ਇੱਥੋਂ ਤੱਕ ਮੈਂ ਮਿਹਨਤ ਕਰ ਦਿੱਤੀ ਅੱਗੇ ਦਿਲ ਤੋਂ ਫਿਰ ਦੇ ਸ਼ਾਹ ਜੀ ਦੀ ਇਹ ਥੋੜ੍ਹੀ ਜਿਹੀ ਮਿਹਨਤ ਕਰਨੀ ਇਹਨਾਂ ਸਾਰੀਆਂ ਨਿਕਾਹ ਕਰ ਲੈਣਾ ਨਿਕਾਹ ਕਰਕੇ ਆਪਣੇ ਆਪ ਨੇ ਘਰਾਂ 'ਚ ਚਲੀਆਂ ਗਈਆਂ ਸਭ ਤੋਂ ਵੱਡੀ ਕਹਿਣ ਲੱਗੀ ਸ਼ਾਹ ਸਾਹਿਬ ਮੇਰੇ ਨਾਲ ਤੇ ਕਿਸੇ ਨਾਲ ਕਹਾਣੀ ਕਰਨਾ ਮੈਂ ਕੀ ਕਰਾਂ ਮੈਂ ਵੀ ਬੜੀ ਪਾਪਨਾ ਸ਼ਾਹ ਸਾਹਿਬ ਫਰਮਾਨ ਲੱਗੇ ਤੂੰ ਐਵੇਂ ਕਰ ਆ ਜਾ ਜਿਹੜੇ ਘੋੜੇ ਆਪ ਹੀ ਕਹਿਣ ਲੱਗੀ ਸ਼ਾਹ ਸਾਹਿਬ ਮੈਂ ਇਹ ਚਾਹੁੰਦੀ ਹਾਂ ਜਿਨ੍ਹਾਂ ਘੋੜਿਆਂ ਤੇ ਬਹਿ ਕੇ ਤੁਸੀਂ ਅੱਲਾ ਦੇ ਰਾਹ 'ਚ ਲੜਦੇ ਹੋ ਉਹਨਾਂ ਘੋੜਿਆਂ ਨੂੰ ਮੈਂ ਕਾ ਖੋਤਰ ਖੋਤਰ ਕੇ ਪਾਵਾਂਗੀ ਤਾਂ ਕਿ ਅੱਲਾ ਨੂੰ ਕਿਆਮਤ ਵਾਲੇ ਦਿਨ ਮੈਂ ਇਹ ਕਹਿ ਸਕਾਂ ਅੱਲਾ ਸੋਹਣਿਆ ਨਿਕਾਹ ਦੀ ਤੇ ਉਮਰ ਲੰਘ ਗਈ ਸੀ ਅੱਲਾ ਮੈਂ ਤੇਰੇ ਸੋਹਣੇ ਨਬੀ ਦੇ ਯਾਰ ਇਹਨਾਂ ਉਮਤੀਆਂ ਦੇ ਘੋੜਿਆਂ ਦਾ ਅੱਲਾ ਕਾ ਖੋਤਰ ਖੋਤਰ ਕੇ ਲਿਆਉਂਦੀ ਰਹੀ ਹਾਂ ਸੁਣ ਲਓ ਧਿਆਨ ਨਾਲ ਜਿੰਨੀ ਤਾਕਤ ਹੋਏ ਨਾ ਸ਼ਰਮਾਨਾ ਨਹੀਂ ਚਾਹੀਦਾ ਹਜ਼ਰਤ ਸਾਹਿਬ ਜੇ ਕਿਤੇ ਨੌਜਵਾਨ ਮੁੰਡੇ ਸ਼ਰਾਬ ਪੀਂਦੇ ਹੋਣ ਜੇ ਕਿਤੇ ਸਾਡੇ ਵਰਗਾ ਕੋਈ ਵੜ ਜਾਏ ਮੌਲਵੀ ਇਹਨਾਂ ਨੂੰ ਜਾ ਕੇ ਸਮਝਾ ਦੇਣੇ ਆ ਤਿੰਨਾਂ ਮਿੰਟਾਂ ਤੋਂ ਬਾਅਦ ਪੂਰੇ ਸ਼ਾਮ ਕੋਲ ਚ ਮੁਹੱਤੇ ਫਿਰ ਜਾਣਗੇ ਹਾਫਿਜ਼ ਅਬਦੁਰ ਰਹਿਮਾਨ ਸਾਹਿਬ ਦਾ ਪਤਾ ਕਰੋ ਨਾ ਇਹ ਉੱਧਰ ਸ਼ਰਾਬ ਵਾਲੇ ਘਰ ਜਾ ਰਹੇ ਸਨ ਇਹ ਤਾਂ ਟੋਲਾ ਹੋਣਾ ਉੱਧਰ ਮੌਲਵੀ ਕਿਉਂ ਜਾਂਦਾ ਹੈ ਹਜ਼ਰਤ ਸਾਹਿਬ ਸੁਣ ਲਓ ਨਾ ਜਿੱਥੇ ਬੁਰਾਈ ਹੋ ਰਹੀ ਹੋਏ ਉਹਨੂੰ ਰੋਕਿਆ ਕਰ ਜੇ ਨਾ ਰੋਕੇਗਾ ਅੱਲਾ ਦੀਆਂ ਲਾਨਤਾਂ ਸਮਾਨ ਤੋਂ ਇਸ ਬੰਦੇ ਤੇ ਵਸਣਗੀਆਂ।